माड़ा मोटा वेख लिया कर कि लगी है झाड़ू मारन फटाफट माड़ा मोटा पानी का छिड़काव मार ला रेता पाई नी उ दीदी रेता तो है ही नहीं गा मेरी अखां नाल वेख ना रेता है कि नहीं कोई नहीं दीदी मैं हौली ला दिनी आ हौली ला दिनी आ अकल तो है नहीं माड़ी मोटी कासे दी नाले कुर्सियां चक के रख लेंदी पहला चक दिनी आ दीदी मैं सारा ही कर रही हां जी हुण अंदरों करन लग गई सी पहला साफ सफाई आ बस कर दिनी आ तेरा बंदा ज्यादा नहीं ड्यूटी ते जांदा ठीक है और मेरा बंदा भी जांदा ड्यूटी ते चलो कोई नहीं दीदी आहो और कहीं नहीं मैं तेरे भाई नूं माड़ा उंगल ठीक करा लें देख दिया किसी मिस्त्री को ले जाने आ चलो कोई नहीं दीदी जाए मैं गुंदी आटा नहीं कूड़ा तो चक ला माड़ा हुंदा है कूड़े तो उत्तों नहीं नंगी दा हुंदा लाता ढेरी विचाले इत्थी चक ला इहनूं इकट्ठा करके कोई नहीं मैं आपे चक लूंगी तेरे कन्न चार चे फेरे रहिंदे ने बेसुरी जी वे पुत की वेखी जाना तू स्कूल दा काम कर लिया सी हां मम्मी चल खेड ले बिंद झट गेम फिर तेरे डैडी नाल चलांगे आपा बाजार नु नाल आइसक्रीम खा के आवांगे उत्थे चंगा ਉਹ ਤੇਰੇ ਬੇਸੁਰੇ ਸਾਰੇ ਮੇਰੇ ਪੱਲੇ ਪੈ ਗਏ ਨੇ ਕਿਹਨੂੰ ਕਿਹਨੂੰ ਸਾਂਭਾਂਗੀ ਮੈਂ ਇੱਥੇ ਦੱਸ ਘਰ ਚ ਕਿਵੇਂ ਬੜੀ ਬੁੜਬੁੜ ਜੀ ਕਰੀ ਜਾਂਦੀ ਐ ਕੀ ਹੋ ਗਿਆ ਮੇਰੀ ਬੁੜਬੁੜੀ ਦਿਸਦੀ ਐ ਤੁਹਾਨੂੰ ਤਾਂ ਹੋਰ ਤਾਂ ਘਰ ਚ ਕੋਈ ਮੈਂਬਰ ਹੈ ਹੀ ਨਹੀਂ ਆ ਤਾਂ ਚੱਕਦਾ ਕਰੋ ਕਿਵੇਂ ਮੱਖੀਆਂ ਲੱਗੀ ਜਾਂਦੀਆਂ ਨੇ ਸਾ ਕੇ ਦੋਣਾ ਚ ਧਰ ਦਾਨੇ ਹੋ ਖਾ ਪੀ ਗਏ ਉਰੀ ਚੱਕਦਾ ਹੋਰ ਕੀ ਐ ਚੱਕਦੇ ਹੁੰਦੇ ਨੇ ਤੇ ਹੋਰ ਹੁਣ ਮੈਂ ਕੀ ਜਾ ਕੇ ਧਰ ਕੇ ਆਵਾਂ ਉਹ ਬੀਬੀ ਰਾਣੀ ਬੈਠੀ ਸੀ ਕੋਲਡ ਡਰਿੰਕ ਪੀ ਕੇ ਇੱਥੇ ਧਰ ਗਈ ਪਤਾ ਨਹੀਂ ਚਾਹ ਪੀਤੀ ਕਿ ਕੋਲਡ ਡਰਿੰਕ ਪੀਤੇ ਕੱਪ ਚ ਇੰਨਾ ਵੀ ਨਹੀਂ ਪਤਾ ਵੀ ਕਿਹੜੀ ਚੀਜ਼ ਕਾਦੇ ਚ ਪੀ ਪੀ ਦੀ ਚਲੋ ਉਹ ਤਾਂ ਪੀ ਰਿਹਾ ਚੱਕ ਤਾਂ ਦਿਓ ਭਾਂਡੇ ਉਹ ਚੱਕ ਤੇ ਬਾਬਾ ਗੁਰੂ ਹੁਣ ਐ ਦੱਸੋ ਕੀ ਗੱਲ ਐ ਤੇ ਤੂੰ ਖਿਜੀ ਕਿਉਂ ਪਈ ਐ ਬੜਬੜ ਚ ਕਰੀ ਜਾਂਦੀ ਮੈਨੂੰ ਦੱਸ ਤਾਂ ਦਿਓ ਵੀ ਕੀ ਗੱਲ ਮੇਰੀ ਉਂਗਲ ਮੁੱਸ ਗਈ ਨਾ ਤਾਂ ਮੈਥੋਂ ਹੁਣ ਕੋਈ ਕੰਮ ਹੋ ਰਿਹਾ ਉਹ ਕਹਿੰਦੀ ਆਟਾ ਗੁੰਨ ਰੋਟੀਆਂ ਪਕਾ ਲੈ ਮੈਂ ਕਹਿੰਦੀ ਚੱਲ ਕਿਸੇ ਮਿਸਤਰੀ ਕੋਲ ਚੱਲੀ ਆਪਾਂ ਉਂਗਲ ਚੜਵਾ ਕੇ ਲਿਆਉਣੀ ਐ ਉਹ ਫਿਰ ਮੂਰਖੇ ਐ ਕਹਿ ਚੱਲੀਏ ਮਿਸਤਰੀ ਕੋਲ ਜਾਏ ਅੱਛਾ ਮੈਨੂੰ ਪਤਾ ਨਹੀਂ ਲੱਗਿਆ ਸੀ ਭੁੱਲ ਲੱਗਿਆ ਮਾਂ ਕੇ ਤੇਸੀ ਤੇਰੀ ਉਂਗਲੀ ਵੀ ਲਾ ਦੂ ਉਹ ਜਾਏਗੀ ਤੂੰ ਮਿਸਤਰੀ ਕੋਲ ਤੇਸੀ ਵਾਲੇ ਕੋਲ ਕਿਸੇ ਕੋਲ ਨਹੀਂ ਜਾਣਾ ਆਹੋ ਉਹ ਕਈ ਵਾਰੀ ਮੇਰੀ ਨਾ ਦਿਮਾਗ ਆ ਜਿਹੜਾ ਉਂਗੇੜਾ ਖਾ ਜਾਂਦਾ ਤੇ ਜ਼ਬਾਨ ਤਿਲਸ ਜਾਂਦੀ ਐ ਆਹੋ ਜਦੋਂ ਅੱਖਰ ਪੜੇ ਹੁੰਦੇ ਫਿਰ ਤਾਂ ਟਿਕਾਣੇ ਆ ਜਾਂਦਾ ਉਹ ਹੀ ਨਾ ਸਮਝੀ ਪੂਰੀਆਂ ਸਾਡੀਆਂ ਚਾਰ ਪੜੀਆਂ ਹਾਂ ਉਹ ਪੂਰੇ ਤਾਂ ਕਰ ਲਾਂਦੀ ਪੰਜ ਸਾਡੇ ਚਾਰ ਪੜ ਕੇ ਹਟ ਗਈ ਕਿਉਂ ਜ਼ਰੂਰੀ ਸੀ ਕਿ ਥੋੜੀਆਂ ਨੇ ਉਹ ਮੜਾ ਮਟਾ ਦਿਮਾਗ ਹੋਰ ਚੱਲ ਪੰਦਾ ਤੇਰਾ ਵੇ ਸਾਡੇ ਚਾਰ ਪੜਨ ਲੱਗਾ ਵੀ ਸਾਡੇ ਚਾਰ ਸਾਲ ਲੱਗੇ ਨੇ ਆਹੋ ਦੋ ਦੋ ਵਾਰੀ ਕਰੀਆਂ ਹੋਣਗੀਆਂ ਕਲਾਸਾਂ ਇੱਥੇ ਅੱਛਾ ਫਿਰ ਤਾਂ ਜ਼ਿਆਦੇ ਹੋ ਜਾਣੇ ਸੀ ਸਾਲ ਇੰਨਾ ਮੇਰੇ ਕੋਲ ਟਾਈਮ ਨਹੀਂ ਹੈਗਾ ਵੀ ਟਾਈਮ ਖਰਚ ਕਰਦੀ ਮੈਂ ਆਹੋ ਚੱਲ ਹੁਣੇ ਇੰਨਾ ਗੱਲਾਂ ਚ ਨਾ ਲਾ ਮੈਨੂੰ ਜੇ ਜਾਣਾ ਮੇਰੇ ਨਾਲ ਚੱਲ ਨਹੀਂ ਭਾਈ ਮੈਂ ਹੋਰ ਕਿਸੇ ਲੈ ਜਾਨੀ ਆ ਕਿਸੇ ਚੱਲ ਆ ਜਾ ਤੂੰ ਦਿਖਾ ਕੇ ਲਿਆਉਣਾ ਪਊਗਾ ਪੈਸੇ ਪੂਸੇ ਚੱਕ ਲੈ ਓਏ ਹੈਗੇ ਆ ਪੈਸੇ ਹੁਣ ਨਾ ਕਿਹਨੂੰ ਦਿਖਾ ਕੇ ਲਏਗਾ ਓਏ ਤੈਨੂੰ ਆ ਉਂਗਲੀ ਨੂੰ ਓਹੋ ਚੱਲ ਪੁੱਤ ਕਿਸੇ ਡਾਕਟਰ ਕੋਲ ਜਾਣਾ ਪਊਗਾ ਮੰਨਿਆ ਮੈਂ ਤਾਂ ਐਸੀ ਪਤਾ ਨਹੀਂ ਕਿਹਨੂੰ ਦਿਖਾ ਕੇ ਲਿਆਏਗਾ ਮੈਨੂੰ ਦਿਖਾ ਕੇ ਲਿਆਉਣਾ ਆ ਪੁੱਤ ਤੂੰ ਬਹਿ ਜਾ ਚੰਗਾ ਇੱਥੇ ਖੇਡ ਲੈ ਜੇ ਕਿਸੇ ਫੋਨ ਆ ਗਿਆ ਤੇਰੇ ਮਾਮੇ ਦਾ ਜਾਂ ਨਹੀਂ ਦਾ ਹਨਾ ਕਹਿ ਦੀ ਉਹ ਬੀਬੀ ਤਾਂ ਗਈ ਐ ਡਾਕਟਰ ਕੋਲੇ रोटी बस जी दो मिनट च बना दिनी है मैं।
चाह पी लो मैं रोटी बना देनी है यार। चाह सवेर दी चार बार डफली चाह ही पी जाऊंगा मैं ना। देखियो साफ सफाई आया करन लग गई सी थानू पता ना घरे रिश्तेदार ने आना गा मेरी गल तो सुनो जी। सुन ले गल हुण तेरी सुनो मैं जणा मेनू ला दस हुण मैं की करा जे घर दे साफ सफाई नहीं करदी तां कहंदे ने कि तू काम कर नहीं करदी जे रोटी टुक रह गई तां जे तां बोल पे की करा मैं। मैं तो कुछ समझ नहीं आ रहा अज सारी दिहाड़ी काम किवें करनगे भुखे ढिड। चल करदी आ कोई हिला बनाउनी आ रोटी। बे खड़ जावे उतर जा हुण उतरी नहीं सी उतर गई। चल आ जा हुण। बे तू किवें खिजे जे जन्ना। कुछ नहीं भाभी तैनूं पता काम ते जाना सीगा इहदा तां रोज दी काम है रोटी बनाई नहीं हैगी हुण होर खिजणा होर की करां। बे ओ रोटी बे खड़ जा हुण 2 मिंट मैनूं तां गल कर लैंदे ओहदे नाल। तू ही बोल। आहो ना ओ बनाउंदी किद्दां रोटी ओ बनाउंदी है कदे टाइम ते रोटी कदे तैनूं तोरे ना रोटी बना के टाइम ते। मुड़िया मैं ला दनी दो रोटियां पता नहीं की करती रही की नहीं हो जा गहा होना तू भी मेनू ना ले बिना गहा हिलदा ही नहीं। आहो जी ता तेरी मास करा के ले आ उंगली दी अजे तू उत्तो बोली नहीं है मेनू ला। हां चल पी दे चल पी हुण आई दी बजाय मैं आए करया करू देख आए गल करू ना आए। हां वो मैं मर जा वो तुरी बैठा तू अजे ये भी मां वर्गा कुगु एक थां थी बे आहा ए ना बोले कुगु का कु मैं तन्नू दसा। हां ऐसे कुगी ने रोटियां देनियां ने तेनू। हां ला आहो ए तू खवाउनी पूड़े खवा दूंगा मैं। क्यों ए का तो खवाऊंगा तेनू पूड़े मैं तो आपदी गल कर रही हां। चंगा हुण मैनू कुछ लिया भी दे जदों की लिया के देवा हुण तेनू दसी कुछ खाण नू लिया दे कोई रोटी पानी कुत्ता होगा मैं देखदी हां। चल मैं ऐसा छड़ खड़ा बे आही पै ने दो हैं आ खा लेंगा रोटी तो है नहीं। रोटी तो है नहीं तू कुछ ही मंगया सी भी मेनू कुछ तो ले दे खान नु हुण जेड़ा कुछ अंदर पिया सी मैं चक ली। आए कर मेरे सिर च निचोड़ दे लिया उरे घर नाल सिकरी नहीं पैंदी सिर च उरे लिया ओ मेरे थाले दी होर ही मरी जांदी मैं चुत्ती मरू ला के आपे तां कहना मरदा भी मेरे सिर च निचोड़ दे। ओए ओ रब्बा मैं तां ऐसी मड़ा मटा हो दिमाग इहदा जमी तू तां पागल है। अच्छा जेडी साढ़े चार पनिया ना ये भी नहीं कम दिया है गया। बे आए ना बोलिया कर मैं तन दसा। हाँ क्यों नाले जी कर लेंगी नाले जो उन्हें सुन लिया हो कहोगे सच्ची पागल है मरनिया आप पे कहना सिर चन जोड़ दे है आप भी होड़ बोलन लग गया तू मेनू। चंगा चंगा मेरा ना बड़ा ना दिमाग है मैं भी तेरे वर्गा ही हो जाऊं पागल। दिमाग खान नु तेरे दिमाग ते ओ लग्या होया ना गुड़ जेड़ा मैं खानी है तेरे दिमाग नु बल दिमाग भी खाने वाली चीज होंगी है कुडर तो तू है जेड़ा तू है बोलदा ला अड्डी गुड्डी को भाई अड्डी तो है जबान मेरी। चंगा चंगा कम कर ले तू। की कम करा हुण मैं दस ता दे मैं चल मुंडे नु नवाउनी आ चल पुत वे। आहो इनू ही नवा दे। आहो आ मेरा फोन ना सेड़ी सूड़ी जे किसे दा आ भी गया ता। आहो चल पुत वे मुंह ही धो दिनी तेरा छड़ परसों चौथे नू नहा ली चंगा। आहो
हाय हाय चल बे टूटी च पानी कट गया आ जा नी हां जी दीदी किधर मुंह चक्या हुन तू ए तो दीदी मैं कपड़े धोंदी सी मशीन च क्यों मशीन च कातो धोंदी सी तू कपड़े दीदी मेरी ना तबीयत जी नहीं ठीक सीगी कुछ ना चादरां सीगी भारी ते सोफे दे कपड़े कुपड़े भी होए पे नेगे मैं कहा चल मैं मशीन ला लेनी अज आहो चुप करके हाथ नाल धो दे धोने ने ता हां मशीन मशून च कोई नहीं धोने नाले मशीन ता मेरे पेक्या ने दित्ती सी एदी नानी ने दित्ती सी मशीन फिर क्यों हो गया दीदी कपड़े धोन ली हुई है मशीन जे मैं धो दूंगी फिर केड़ा खराब हो जूगी ओ दूजियां ली नहीं हैगी मैं तैनूं दसां आहो ओ कोई ना धो लांदे चार ता कपड़े है बे तू बाली मेर ना करया कर मैं तैनूं दस दियां हां आहो ले ਇਹ ਅੱਡੀ ਮੇਰ ਕਰਦਾ ਰਹਿੰਦਾ ਗਾ ਕੀ ਫਿਰ ਘਸ ਜੂ ਮਸ਼ੀਨ ਦੱਸ ਫਿਰ ਧੋ ਧੋ ਦੇ ਆਹੋ ਮੈਂ ਧੋ ਦਾਂ ਕੱਪੜੇ ਹਾਂ ਤੂੰ ਧੋ ਦੇ ਫਿਰ ਕੱਪੜੇ ਆ ਜਿਹੜੀ ਗੱਠ ਦੀ ਜਮਾਨ ਲੱਗੀ ਨਾ ਇਹ ਨਹੀਂ ਕੁਛ ਕਰਦੀ ਮੈਨੂੰ ਪਤਾ ਹੈ ਕਿੱਥੇ ਤੇਰੀ ਨਿਗਾ ਜਾਣਦੀ ਆ ਮੈਂ ਨਹੀਂ ਮਸ਼ੀਨ ਚੜਨਾ ਤੋਂ ਹੀ ਕੱਪੜੇ ਆਹੋ ਉਹ ਕੋਈ ਚੰਗਾ ਹੱਥ ਨਾਲ ਧੋ ਲਾਇਆ ਕੰਜਰ ਕੇ ਨਾ ਤਾਂ ਹੀ ਇਹਨਾਂ ਖਿੱਚ ਕੇ ਚੀਜ਼ ਨਾ ਕਬਾਲੀ ਕਰਿਆ दवाई जी ले ली कुछ मुंडे ने पी लिया हुण चाह करनी करो आहो भाग जा मैं डोलू चक दिया बे लिया मैं हुण पुआ लियो ने डब्बू च लिया पैसे दे दे बह जा तू जहा घरे बोल दिया उथे भी अम्मा ही बोलेगी बे मेरा दिमाग खराब है भुनने दे सिर च मारूंगा डब्बू ठीक है नाले होर लियाउंदा मैं किसे पास किसी पास किसी की मैस का चौक लिया मैं तू दस लाई लोट ये तो फिर पुत बह जा रहा जा तू की खावेगा हूं परौंठी खावेगा वे पुत बोल पिया कर सही होके बह जा कर तेरे चाची नू कह दे क्या मैंने दो परौंठे ला के दे दे ठीक एक तू खा एक मैं खाऊ खा जा पक जा मशीन खराब करनी है मशीन च कपड़े धो के आहो लो दस तुलपी दानी हाँ तो फिर मेरे लगे तो पैसे नहीं है तेरे बाप नू आ जांदे ओते मम्मी हाँ फिर नाले मैं भी खा लूंगी तेरे नाल तुलफी चंगा ला डब्बू अंदर रखिया फिर हाय हाय किन्ना बोला टब्बर है सारा ले मेरा तो ना दिमाग हला के रख तुलफी बा लानी आ तुलफी बाते तुलफी खानी है हाँ आई कर तेरे चाची तो पैसे लिया चाची नहीं चिंती बे चाची तो मांग के तो देख ला पुत पैसे दिंदी है कि नहीं मम्मी नहीं मेनू बेच दे मेनू तोर दे कुल्फियां लेना खा ली तू कुल्फियां जिन्नियां मर्जी फिर आहो की बोली जन्नी है तू आवा दवा क्यों की बोली जन्नी आवा दवा की हुण हुण ओ मुंडा कुल्फियां मांगदा हुण मैं की करा दस मेनू केड़ा पैसे फड़ा के जाना तू चंगा चंगा आ ले दूध आ नेड़े डेयरी खुल गई सी उठो ले आया मैं ता डेयरी खुल गई सी आहो की कुछ रख दे ने ओ बड़ा कुछ रख दे तू चाह बना के लिया के ना बड़ा ना मेरा दिमाग ना खाया कर आन सार चाय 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 वे तेन तो मूह ही घर च बुरी लगती है आहो चाय चाय ना वो नहीं जरदा भुनना देख के मैनू लग जा मेरा सर और ही लग जाती है भुकन खेती बना ले कोई
ਪ੍ਰਵੀਨ ਪਾਣੀ ਲਿਆਓ ਯਾਰ। ਆ ਗਏ ਤੁਸੀਂ? ਕੀ ਹੋਇਆ? ਜੱਬ ਗਿਆ ਕੰਮ ਕਰ ਕਰਕੇ, ਹੋਣਾ ਕੀ ਯਾਰ। ਅੱਛਾ, ਮੈਂ ਫਿਰ ਰੋਟੀ ਲਿਆਵਾਂ ਤੁਹਾਡੇ ਲਈ? ਰੋਟੀ ਤਾਂ ਰਹਿਣ ਦੇ ਯਾਰ, ਤੂੰ ਚਾਹ ਬਣਾ ਯਾਰ, ਸਿਰ ਦਰਦ ਹੋਈ। ਹਾਂਜੀ ਮੈਂ ਬਣਾਉਂਦੀ ਹਾਂ। ਗਰਮੀ ਇੰਨੀ ਪਈ ਜਾਂਦੀ, ਪਤਾ ਨਹੀਂ ਕੀ ਕਰੀ। ਬੜਾ ਬੁਰੀ ਆ, ਕੀ ਕਰੀ ਜਾਂਦੀ ਹੈ ਦੀਦੀ? ਤਾਂ ਮੈਂ ਚਾਹ ਬਣਾ ਰਹੀ ਸੀ, ਤੁਸੀਂ ਪੀਓਗੇ? ਨਹੀਂ, ਮੈਂ ਨਹੀਂ ਪੀਂਦੀ ਚਾਹ। ਮੇਰੀ ਗੱਲ ਸੁਣ, ਆਪਦਾ ਗੈਸ ਅੱਡ ਭਰਾ ਲੈ ਭੈਣੇ। ਹਾਂ ਮਸਾਂ ਭਰਾਇਆ ਮੈਂ ਤਾਂ ਆਪ ਐਤਕੀ। ਦੀਦੀ ਦੇਖਿਓ, ਸਵੇਰ ਦੇ ਭੁੱਖੇ ਗਏ ਹੋਏ ਨੇਗੇ, ਇੱਕ ਕੱਪ ਚਾਹ ਨਾਲ ਕੀ ਹੁੰਦਾ ਗਾ, ਬਣਾ ਲੈਣ ਦੋ ਨਾ, ਬਾਅਦ ਚ ਮੈਂ ਲੈ ਲੂੰਗੀ, ਕੋਈ ਨੀ ਸਿਲੰਡਰ ਭਰਾ ਲਾਂਗੇ। ਫਿਰ ਮੈਨੂੰ ਠੇਕਾ ਥੋੜੀ ਆ ਵੀ ਅਸੀਂ ਸਾਰੇ ਕੁਛ ਕਰੀ ਜਾਈਏ। ਹੈਂ ਦੀਦੀ, ਰਲ ਕੇ ਅੱਧੋ ਅੱਧ ਤਾਂ ਕਰ ਦਿਆਂਗੇ ਆਪਾਂ, ਨਾਲੇ ਗੱਲ ਤਾਂ ਕਰੀ ਹੋਈ ਹੈਗੀ। ਨਹੀਂ ਅੱਧੋ ਅੱਧ ਦਿਓ ਵੀ, ਗੱਲ ਕਰਨ ਨੂੰ ਹੁਣ ਮੈਂ ਕੀ ਕਰਾਂ। ਦੀਦੀ ਇੱਕ ਕੱਪ ਬਣਾ ਲੈਂਦੇ ਚਾਹ ਦਾ। ਬਸ ਭੈਣੇ ਮੈਂ ਨੀ ਕਰ ਸਕਦੀ। ਹਾਂ ਆਹੋ, ਮੇਰੇ ਮਾਂ ਪਿਓ ਤਾਂ ਇੰਨਾ ਕੁਛ ਦਿੰਦੇ ਨੇ, ਨੀ ਤੇਰੇ ਕੀ ਦਿੰਦੇ ਨੇ, ਤੂੰ ਮੈਨੂੰ ਐਂ ਦੱਸ ਦੇ ਪਹਿਲਾਂ। ਦੀਦੀ ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੀ ਮਾਂ ਦੀ ਤਬੀਅਤ ਨਹੀਂ ਸਹੀ ਹੈਗੀ, ਵਿਚਾਰੀ ਬਿਮਾਰ ਆ, ਸਾਰੇ ਪੈਸੇ ਉਹਦੇ ਲਾਸ ਤੇ ਲੱਗੀ ਜਾਂਦੇ ਨੇ। ਉਹ ਤਾਂ ਭੈਣ ਹਮੇਸ਼ਾ ਹੀ ਬਿਮਾਰ ਰਹਿੰਦੀ ਹੈ, ਠੀਕ ਹੈ, ਆ ਰੋ ਕੇ ਜੇ ਨਾ ਦਿਖਾਇਆ ਕਰ ਮੈਨੂੰ। ਆਹੋ ਬਥੇਰਾ ਕੁਛ, ਮੇਰਾ ਤਾਂ ਘਰ ਭਰਿਆ ਪਿਆ ਹੈ, ਮੈਂ ਤਾਂ ਇੰਨਾ ਕੁਛ ਲਈ ਹੈ, ਤੂੰ ਕੀ ਲਈ ਹੈ, ਫਿਰ ਵੀ ਤਾਂ ਇੱਥੇ ਸਾਡੇ ਖਰਚ ਦੀ ਹੈ ਸਾਰਾ। ਫਿਰ ਕੀ ਹੋ ਗਿਆ ਦੀਦੀ, ਜੇ ਸਮਾਨ ਤੁਹਾਡਾ ਵਰਤ ਲਿਆ, ਖਰਾਬ ਤਾਂ ਨੀ ਕਦੇ ਕੋਈ ਕੀਤਾ? ਤੂੰ ਨਾ ਮੈਨੂੰ ਹਾ ਡਰਾਮੇ ਜੇ ਨਾ ਕਰਕੇ ਦਿਖਾਇਆ ਕਰ। ਆਹੋ ਆਪਦਾ ਭਰਾ ਲੈ ਭੈਣੇ, ਹੁਣ ਗੈਸ ਨਾ ਚਲਾਈ। ਦੀਦੀ ਇੱਕ ਕੱਪ ਨਾਲ ਕੀ ਹੁੰਦਾ, ਬਣਾ ਲੈਂਦੋ ਨਾ। ਨਹੀਂ ਦੇਖਿਓ, ਸਵੇਰ ਦੇ ਆਈ ਗਏ ਹੋਏ ਨੇ ਭੁੱਖਣ ਭਾਣੇ, ਫਿਰ ਮੈਂ ਕੀ ਕਰਾਂ, ਉਹ ਬਿਮਾਰ ਨੇ ਗਏ, ਇੱਕ ਕੱਪ ਬਣਾ ਲੈਂਦੋ। ਰਸੋਈ ਚੋਂ ਬਾਹਰ ਚੱਲ। ਆਹੋ ਸ਼ਾਬਾਸ਼ ਬਣੀ ਨੀ ਪ੍ਰਵੀਨ ਚਾਹ ਜੀ? ਨਹੀਂ ਜੀ ਬਣੀ ਨੀ। ਕੀ ਗੱਲ? ਦੀਦੀ ਨੇ ਗੈਸ ਬੰਦ ਕਰਤਾ ਸੀ ਆ ਕੇ, ਕਹਿੰਦੀ ਚਾਹ ਨਹੀਂ ਬਣਾਉਣੀ ਹੈਗੀ ਉਰੇ, ਜੇ ਚਾਹ ਪਾਣੀ ਬਣਾਉਣਾ ਤਾਂ ਆਪਦਾ ਅਲੱਗ ਤੋਂ ਸਮਾਨ ਲੈ ਕੇ ਆਓ, ਅਲੱਗ ਤੋਂ ਸਿਲੰਡਰ ਭਰਾਓ। ਆਖੇ ਮੇਰੇ ਮਾਪਿਆਂ ਨੇ ਦਿੱਤਾ ਹੋਇਆ ਸਾਰਾ ਸਮਾਨ, ਤੈਨੂੰ ਕਿਹਨੇ ਕੀ ਦਿੱਤਾ? ਚੱਲ ਯਾਰ, ਉਹਦਾ ਸੁਭਾਅ ਹੈ, ਉਹ ਤਾਂ ਹੈ ਹੀ ਐਵੇਂ ਦੀ ਹੈਗੀ। ਮੈਂ ਕਿੰਨਾ ਕੁ ਟਾਈਮ ਜਰੀ ਜਾਵਾਂ ਜੀ, ਸਵੇਰੇ ਕੱਪੜੇ ਧੋਣ ਲੱਗੀ ਮਸ਼ੀਨ 'ਚ ਤਾਂ ਇੰਨਾ ਬੋਲੀ, ਉਦੋਂ ਮੈਨੂੰ ਲਾਂਬੇ ਦਿੱਤੇ, ਇੰਨੇ ਇੰਨੇ ਤਾਨੇ ਮਿਹਣੇ ਦਿੰਦੀ ਹੈ ਮੈਨੂੰ ਹਰੇਕ ਗੱਲ ਤੇ। ਚੱਲ ਕੋਈ ਗੱਲ ਨੀ, ਐਵੇਂ ਦਿਲ ਜਨ ਹੌਲਾ ਕਰਿਆ ਕਰ, ਲੈ ਲਾਂਗੇ, ਮੈਂ ਲੈ ਦੂੰਗਾ ਤੈਨੂੰ ਮਸ਼ੀਨ, ਕੋਈ ਗੱਲ ਆ ਜਾਣ ਦੇ ਪੈਸੇ। ਗੱਲ ਮਸ਼ੀਨ ਦੀ ਨਹੀਂ ਹੈਗੀ ਜੀ, ਜਦੋਂ ਆਪਾਂ ਸਾਰੇ ਇੱਕੋ ਘਰ 'ਚ ਰਹਿੰਦੇ ਹਾਂ, ਫਿਰ ਇਹਦੇ ਮਤਲਬ ਥੋੜ੍ਹੀ ਵੀ ਮਾੜੀ ਮਾੜੀ ਗੱਲ ਤੇ ਸੁਣਾਉਣਗੇ। ਉੱਤੋਂ ਦੀ ਮੇਰੀ ਮਾਂ ਬਾਰੇ ਇੰਨਾ ਪੁੱਟਾ ਸਿੱਧਾ ਬੋਲੀ ਹੈਗੀ, ਮੇਰੀ ਮਾਂ ਨੇ ਕੀ ਵਿਗਾੜਤਾ ਜੇ ਰੱਬ ਨੇ ਉਹਨੂੰ ਮਾਰ ਪਾ ਰੱਖਿਆ, ਤਾਂ ਮੈਨੂੰ ਆਹ ਗੱਲਾਂ ਸੁਣਨੀਆਂ ਪੈਂਦੀਆਂ ਨੇ ਮਾਂ ਪਿੱਛੇ। ਚੱਲ ਪ੍ਰਵੀਨ, ਹੁਣ ਜੇ ਇੱਕ ਪਾਗਲ ਹੋਏ ਸਾਰੇ ਥੋੜਾ ਪਾਗਲ ਹੋ ਜਾਂਦੇ ਨੇਗੇ, ਤੈਨੂੰ ਬਾਈ ਨੇ ਕਦੇ ਕੁਛ ਕਿਹਾਗਾ ਫਿਰ ਤਾਂ ਤੂੰ ਕਹਿ। ਮਾਂ ਰੋਣ ਲੱਗ ਰਹੀ ਹੈ, ਤਾਂ ਤੂੰ ਲੈ ਲੋਗੀ? ਨਹੀਂ ਮਾਂ, ਸਤਿ ਸ੍ਰੀ ਅਕਾਲ ਵੀਰੇ। ਠੀਕ ਹੈ? ਹਾਂਜੀ ਵੀਰੇ। ਸ਼ੁਕਰ ਮਾਤਾ। ਬੈਠੋ, ਰੋਣ ਲੱਗ ਰਹੀ ਹੈ ਤੂੰ? ਨਹੀਂ ਨਹੀਂ, ਉਹ ਤਾਂ ਨਾ ਫਸੇ ਮੇਰਾ ਸਿਰ ਜਿਹਾ ਦਰਦ ਕਰਦਾ ਸੀਗਾ, ਤੁਸੀਂ ਦੱਸਿਆ ਵੀ ਨਹੀਂਗਾ ਤੁਸੀਂ, ਹੈ ਨਾ ਫੋਨ ਨਾ ਕੁਛ। ਮੈਂ ਬੋਲੀ ਮਾਂ ਹੈ ਤੇਰੀ, ਮੈਂ ਸਭ ਸਮਝਦੀ ਆ। ਉਹ ਨਹੀਂ, ਬਸ ਉਹਨਾਂ ਸਿਹਤ ਜੀ ਨਹੀਂ ਠੀਕ ਸੀਗੀ, ਸਿਰ ਦਰਦ ਕਰਦਾ, ਬੁਖਾਰ ਹੋ ਰਿਹਾ ਤਾਂ ਕਰਕੇ। ਮੈਨੂੰ ਸੱਚ ਸੱਚ ਦੱਸ ਦੇ ਕੁੜੀਆ, ਮੈਨੂੰ ਤੈਨੂੰ ਦੁੱਖ ਕੀ ਹੈ, ਕਾਹਤੋਂ ਰੋ ਰਹੀ ਹੈ? ਓਹੋ ਕੁਛ ਨਹੀਂ ਬੀਬੀ, ਕੋਈ ਗੱਲ ਨਹੀਂ, ਹੈਗੇ ਕੋਈ ਗੱਲਬਾਤ ਦੱਸ ਦੇ ਬਈ। ਨਹੀਂ ਨਹੀਂ ਵੀਰੇ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਹੈ ਤੁਹਾਡੇ ਲਈ। ਲੈ ਮਾਸੀ, ਮੈਂ ਦੱਸਦੀ ਆ ਤੈਨੂੰ, ਇਹ ਤਾਂ ਉਹੀ ਰੋਣ ਲੱਗ ਜਾਂਦੀ ਹੈ। ਲੈ ਦੱਸ, ਮਾੜੀ ਮਾੜੀ ਗੱਲ ਤੇ ਕੋਈ ਕੁਛ ਕਹਿੰਦਾ ਨਹੀਂ, ਵਾਸਤਾ ਨਹੀਂ ਇਹਨੂੰ। ਐਂ ਕਿਵੇਂ ਰੋਊਗੀ ਬੌਲੀ, ਇਹ ਜੇ ਕੋਈ ਦੁੱਖ ਤਾਂ ਹੀ ਰੋਂਦੀ ਹੈ। ਮਾਸੀ ਮੇਰੀ ਗੱਲ ਸੁਣ,
अपनी धी फिर भी माड़ा मोटा तो कोई कुछ दिंदा है ऊंदा तुसी आ जाने हो मिलने है माड़ा मोटा इनू कुछ लेके भी दे दो की करिए धीए जे साडीआं मजबूरियां ने ਗਰੀਬੀ ਆ ਸਾਡੇ ਘਰੇ ਤਾਂ ਸੌਰੀ ਤੇਰੇ ਵਰਗੇ ਤੋਂ ਗੱਲਾਂ ਕਹਾਉਣੇ ਆ ਲਮਾ ਸੀ ਕਾਦੀ ਗਰੀਬੀ ਆ ਚੰਗੇ ਭਲੇ ਉਹ ਕਾਦੀ ਗਰੀਬੀ ਮੈਂ ਨਹੀਂ ਕਹਿੰਦਾ ਭਾਬੀ ਤੈਨੂੰ ਤਾਂ ਲੋੜ ਨਹੀਂ ਇਹ ਗੱਲਾਂ ਕਹਿਣ ਦੀ ਤੂੰ ਕਾਦੇ ਵਾਸਤੇ ਕਹਿੰਨੀ ਹੁੰਨੀਆਂ ਗੀ ਜਿਵੇਂ ਦੇ ਅਸੀਂ ਮੈਂ ਅਸੀਂ ਖੁਸ਼ ਆ ਇੱਕ ਦੂਜੇ ਨਾਲ ਤਾਂ ਭਾਈ ਖੁਸ਼ ਰਹੋ ਫਿਰ ਮੈਂ ਕਿਹੜਾ ਕਹਿਨੀ ਆ ਵੀ ਨਾ ਖੁਸ਼ ਰਹੋ ਤੁਸੀਂ ਲੈ ਦੱਸ ਭਾਬੀ ਹੁਣ ਜਿੱਤੂ ਜੋ ਮਰਜ਼ੀ ਕਹਿ ਮੈਨੂੰ ਕੋਈ ਗੱਲ ਨਹੀਂ ਪਰ ਆ ਤੂੰ ਦਾਜ ਦੂਜੇ ਵਾਲੇ ਦਾਣੇ ਮਿਲਣ ਚ ਨਾ ਦਿਆ ਕਰ ਲੈ ਭਾਈ ਫਿਰ ਹੁਣ ਇੱਕ ਹੀ ਦੜਾਈ ਜਾ ਸਾਰਾ ਸਮਾਨ ਕੋਈ ਨਹੀਂ ਭਾਈ ਸਾਡਾ ਕੰਮ ਠੀਕ ਨਹੀਂ ਹਜੇ ਅਸੀਂ ਸਮਾਨ ਸਾਰਾ ਪਹੁੰਚਾ ਦਾਂਗੇ ਆਹੋ ਭਾਈ ਪਹੁੰਚਾ ਦਿਓ ਕੋਈ ਨਾ ਤੁਹਾਨੂੰ ਪਤਾ ਹੀ ਆ ਮੈਂ ਸਾਡੇ ਮਾਤਾ ਕਰਨ ਭਾਈ ਕਹਿਣ ਦੇ ਤੁਸੀਂ ਬੱਚੇ ਇੰਨਾ ਹੰਕਾਰ ਨਹੀਂ ਠੀਕ ਹੁੰਦਾ ਧੀਏ ਲਮਾ ਸੀ ਇਹਦੇ ਚ ਹੰਕਾਰ ਵਾਲੀ ਕਿਹੜੀ ਗੱਲ ਹੈ ਭਲਾ ਦੱਸ ਲੈ ਹੈ ਕਿਸੇ ਦੀ ਮਜਬੂਰੀ ਵੀ ਸਮਝਿਆ ਕਰਦੇ ਨੇ ਤੂੰ ਤਾਂ ਸਾਡੇ ਘਰੇ ਆ ਕੇ ਸਾਡੀ ਬੇਇੱਜ਼ਤੀ ਕਰਨ ਲੱਗੀ ਹੈ ਕਾਹਦਾ ਹੰਕਾਰ ਹੈ ਸਾਡੇ ਚ ਮੈਂ ਤਾਂ ਹੀ ਤਾਂ ਕਹਿੰਦੇ ਵੀ ਰੱਬਾ ਕਾਹਦੋ ਤੂੰ ਬੋਲੀਆਂ ਜੇ ਗੱਲਾਂ ਕਰੀ ਜਾਂਦੀ ਹੈਗੀ ਹਲੇ ਮੈਨੂੰ ਦੱਸਦਾ ਬੋਲੀਆਂ ਤੇਰੇ ਕੋਲ ਹੀ ਬੱਠੇ ਤਾਂ ਕਹੀ ਜਾਂਦੇ ਵੀ ਹੰਕਾਰੇ ਹੋਇਆ ਤੁਸੀਂ ਕਾਨੂੰ ਤੂੰ ਤਾਂ ਪਤਾ ਨਹੀਂ ਭਾਬੀ ਕਿੱਧਰ ਨੂੰ ਗੱਲਾਂ ਲੈ ਜਾਂਦੀ ਕਿੱਧਰ ਨੂੰ ਲੈ ਜਾਂਦੀਆਂ ਮੈਂ ਗੱਲਾਂ ਨਾਲੇ ਹੋਰ ਚੱਲ ਜਾ ਪ੍ਰਵੀਨ ਚਾਹ ਪਾਣੀ ਬਣਾ ਤੇ ਰੱਬਾ ਜੇ ਧੀ ਦੇਣਾ ਤਾਂ ਨਾਲ ਪੈਸਾ ਦੇ ਨਹੀਂ ਧੀ ਨਾ ਦੇਈ ਕਿਸੇ ਨੂੰ ਬਹੁਤ ਔਖਾ ਹੈ ਗਰੀਬੀ ਵੀ ਬਹੁਤ ਕੱਟਣੀ ਔਖੀ ਹੋਰ ਲੈ ਹੁਣ ਰੱਬ ਜਦੋਂ ਧੀ ਦਿੰਦਾ ਹੁਣ ਬੋਰਾ ਪੈਸਿਆਂ ਦਾ ਵੀ ਭਰ ਕੇ ਸੱਟੇ ਨਾਲ ਕੰਮ ਕਰਕੇ ਕਮਾਉਣੇ ਪੈਂਦੇ ਨੇ ਆਹੋ ਰੱਬ ਨੇ ਠੇਕਾ ਲੈ ਰੱਖਿਆ ਵੀ ਪੈਸੇ ਵੀ ਉੱਤੋਂ ਸਿੱਟੂਗਾ ਉਹ ਰੱਬ ਸੁਣੂਗਾ ਕੋਈ ਨਾ ਤੈਨੂੰ ਦੇਵਾਂਗੇ ਕੋਈ ਨਾ ਰੱਬ ਦੇ ਕਿਹੜਾ ਕੰਨ ਬੋਲੇ ਨੇ ਰੱਬ ਸੁਣਦਾ ਹੀ ਰਹਿੰਦਾ ਸਭ ਦੀ ਚੱਲ ਕੋਈ ਨਾ ਪੁੱਤ ਵੀ ਰੱਬ ਦੇ ਕੰਨ ਬੋਲੇ ਨੇ ਨਾਲੇ ਤੁਸੀਂ ਅਮੀਰ ਹੋ ਤੁਹਾਡੇ ਬਰਾਬਰ ਕਿੱਥੇ ਖੜ ਜੋਗਰੇ ਅਸੀਂ ਪ੍ਰਵੀਨ ਜਾ ਤੂੰ ਚਾਹ ਪਾਣੀ ਬਣਾ ਜਾ ਕੇ ਜਾ ਕੋਈ ਨਾ ਜੀ ਦੁਸਤੀ ਰਹਿੰਦੀ ਆ ਆਹੋ ਜੇ ਦਸਤਰ ਹੋਇਆ ਜੀ ਦੇ ਘੱਟੋ ਘੱਟ ਮੇਰੀ ਮਾਂ ਦੇ ਭਾਈ ਦੇ ਤਾਂ ਲਿਹਾਜ਼ ਕਰ ਲੋ ਮੈਨੂੰ ਤਾਂ ਜਿਹੜਾ ਕੁਝ ਬੋਲਦੇ ਹੋਗੇ ਨਹੀਂ ਮੈਂ ਕਿਹੜੀ ਡਾਂਗ ਮਾਰਦੀ ਆ ਦੱਸ ਮੈਂ ਕੀ ਕਹਿਨੀ ਆ ਫਿਰ ਕੀ ਹੋ ਗਿਆ ਲੈ ਆਵਾਂਗੇ ਚੱਲ ਪੁੱਤ ਨਹੀਂ ਵਰਤਦੇ ਤੁਹਾਡਾ ਸਮਾਨ ਅੱਗੇ ਤੋਂ ਕੋਈ ਨਾ ਤੇਰੀ ਮਾਵਾਂ ਵਰਗੇ ਫਿਰ ਕੀ ਹੋ ਗਿਆ ਜੇ ਕਹੇ ਤਾਂ ਫਿਰ ਕੀ ਹੋ ਗਿਆ ਆਹ ਵੀਰ ਹਰ ਆਪ ਜਦੋਂ ਪੈਸਿਆਂ ਦਾ ਬੋਰਾ ਸਿੱਟੂਗਾ ਨਾ ਉਦੋਂ ਤੇਰੀ ਮਾਂ ਤੈਨੂੰ ਸਭ ਕੁਝ ਦੇਊਗੀ ਕੋਈ ਨਾ ਧੀਏ ਕੋਈ ਨਾ ਕਦੇ ਰੱਬ ਸੁਣਦਾ ਸਭ ਦੀ ਸੁਣ ਲੱਗਦਾ ਕੋਈ ਸਭ ਦੀ ਸੁਣਦਾ ਨਾਲ ਰੱਬ ਤਾਂ ਸੁਣਦਾ ਹੀ ਰਹਿੰਦਾ ਕੋਈ ਨਹੀਂ ਜਿੱਦੇ ਤੁਹਾਡੀ ਸੁਣੂਗਾ ਦੇਖਾਂਗੇ ਰੱਬ ਦੇ ਕਿਹੜਾ ਕੰਨ ਨਹੀਂ ਹੈਗੇ ਚਲ ਕੋਈ ਨਾ ਮਾਂ ਕੀ ਹੈ ਤੁਹਾਨੂੰ ਜਿਹਦੇ ਨਾਲ ਬਣਦੇ ਨਾ ਉਸਨੂੰ ਪਤਾ ਹੁੰਦਾ ਪੁੱਤ ਤੜਕੇ ਕੰਮ ਤੇ ਵਗ ਜਾਂਦਾ ਖਬਰ ਧੀ ਮੇਰੀ ਕਿੰਨੀ ਕੁ ਔਖੀ ਆ ਪਹਿਲਾਂ ਮੇਰੇ ਨਾਲ ਬਣੀਆਂ ਨੇ ਹੁਣ ਮੇਰੀ ਧੀ ਨਾਲ ਬਣਦੀਆਂ ਨੇ ਬੀਬੀ ਤੁਹਾਨੂੰ ਮੇਰੇ ਵੱਲੋਂ ਕਦੇ ਸ਼ਿਕਾਇਤ ਆਈ ਹੈ ਮੈਂ ਤੁਹਾਨੂੰ ਕਦੇ ਕਹਿ ਵੀ ਦੋ ਜਾਓ ਦੋ ਤੁਸੀਂ ਕਦੋਂ ਆਏ ਹੁਣੇ ਆ ਕੇ ਬੈਠਾ ਹੁਣ ਤੈਨੂੰ ਪ੍ਰਵੀਨ ਰੋਣ ਬੈਠੀ ਸੀ ਕੀ ਗੱਲ ਹੋ ਗਈ ਕੀ ਪਤਾ ਬਈ ਬਸ ਬਾਈ ਤੈਨੂੰ ਪਤਾ ਲੱਗਾ ਭਾਬੀ ਦੇ ਸੁਭਾਅ ਦਾ ਉਹ ਤਾਂ ਮਸੀ ਆਈ ਹੈ ਖੁੱਲੇ ਸੁਭਾਅ ਦਾ ਤੈਨੂੰ ਪਤਾ ਰਹੇਗਾ ਉਹਦੇ ਕਮਲੀ ਦਾ ਖੁੱਲੇ ਸੁਭਾਅ ਦਾ ਇੰਨਾ ਬੜਾ ਤੰਗ ਕਰੋ ਕਿਸੇ ਨੂੰ ਗਰੀਬੀ ਦਾ ਫਾਇਦਾ ਨਾ ਉਠਾਉਣਾ ਸਾਰਾ ਦਿਨ ਚਾਹੇ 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 ਕਰੀ ਜਾਓ ਜਵਾਕੜੀ ਫਿਰ ਉਹ ਕੀ ਕਰੇ ਹੁਣ ਬਾਈ ਇਹ ਦੇਖ ਕੰਮ ਨਹੀਂ ਕਰਦੀ ਉਹ ਸਾਹਮਣੇ ਕਦੇ ਬੋਲੇ ਮੈਂ ਕਹਿੰਦਾ ਮੇਰਾ ਵੱਡਾ ਭਾਈ ਆ ਚੱਲ ਵੱਡੀ ਭਾਬੀ ਆ ਹੁਣ ਮੈਂ ਤੁਹਾਨੂੰ ਤੈਨੂੰ ਕੀ ਦੱਸਾਂ ਕੀ ਕੁਛ ਬੋਲਦੀ ਅੱਗੇ ਦਰਸ਼ਨ ਮੈਂ ਤਾਂ ਨਹੀਂ ਤੈਨੂੰ ਕਦੇ ਕੁਛ ਕਿਹਾ ਤੂੰ ਤਾਂ ਨਹੀਂ ਕਿਹਾ ਬਾਈ ਮੈਂ ਤੇਰੇ ਮੂੰਹ ਨਹੀਂ ਚੁੱਪ ਰਹਿਣਾ ਨਾ ਮੈਂ ਕਦੇ ਪ੍ਰਵੀਨ ਨੂੰ ਕਿਹਾ ਮਾਸੀ ਕੁਛ ਪਹਿਲਾਂ ਮੈਨੂੰ ਇੱਕ ਗੱਲ ਦੱਸ ਬਾਈ ਹੁਣ ਉਹਨਾਂ ਨੇ ਜਿੱਦਾਂ ਮੰਮੀ ਹੋਰਾਂ ਨੇ ਪਹਿਲਾਂ ਸਾਰਾ ਕੁਝ ਦੱਸਿਆ ਸੀਗਾ ਮੇਰੇ ਨਾਲ ਗੱਲ ਹੋਈ ਸੀ ਦਾਜ ਬਾਰੇ ਪਤਾ ਨਹੀਂ ਕੀ ਬੋਲਦੀ ਜਿੱਦਾਂ ਚੱਲ ਯਾਰ ਉਹਦਾ ਸੁਭਾਅ ਇਹ ਜਿਹਾ ਉਹ ਨਹੀਂ ਉਹ ਮਾੜੀ ਹੈਗੀ ਚੱਲ ਬੀਬੀ ਗੁੱਸਾ ਨਾ ਕਰਿਓ ਐਂ ਦੱਸ ਮੇਰੇ ਸਿਰ ਤੇ ਬੰਦਾ ਨਹੀਂ ਕੱਲਾ ਮੇਰਾ ਜਵਾਕ ਕਮਾਉਣ ਵਾਲਾ ਮੈਂ ਦੱਸ ਕੀ ਕਰਾਂ ਮੇਰੀ ਬਿਮਾਰੀ ਤੇ ਪੈਸੇ ਲੱਗਦੇ ਨੇ ਮੈਂ ਕਿੱਥੋਂ ਦੇਵਾਂ ਧੀ ਨੂੰ ਹੈ ਕੋਈ ਨਹੀਂ ਮੰਮੀ ਟੈਨਸ਼ਨ ਇਹਨਾਂ ਹੰਕਾਰ ਨਹੀਂ ਕਰੀਂਦਾ ਬੰਦਾ ਪੁੱਤਾ ਮੈਂ ਦੱਸਾਂ ਤੂੰ ਨਾ ਦਿਲ ਹੌਲਾ ਕਰ ਕੋਈ ਨਹੀਂ ਮੈਂ ਉਹਨੂੰ ਸਮਝਾ ਦੂੰਗਾ ਸਾਰੀ ਗੱਲ ਗਰੀਬੀ ਨਾ ਦੇਵੇ ਰੱਬ ਕਿਸੇ ਨੂੰ ਪ੍ਰਵੀਨ ਲਿਆ ਭਾਈ ਚਾਹ ਪਾਣੀ